झूठ बोली ना घट तोली ना दगा किसी नाल कदे कमाई ना पार्टियां लीरां विच भी कई अमीर होंदे ने हासा किसी दा कदे उड़ाई ना। सत श्री अकाल जी, मैं हाँ बूटा सिंह धालीवाल ते चढ़दी कला टाइम टीवी दे दर्शकों का एक बार फिर तो स्वागत है तुहाडे अपने प्रोग्राम टौर मेरे पिंड दे विच। दोस्तों अज जिहड़े तुहानूं पिंड दी टौर दिखाउणी आ उस पिंड दा नाम है जी रसूलपुर, जो कि जिला जलंधर दे विच पैंदा है ते जिसनूं तहसील लगदी है जी फलौर। पिंड दीआं खूबियां इतिहास ते जानकारी पिंड दे लोकां तों प्राप्त करांगे, पर उस तों पहलां पिंड दी टौर देख लईए जी घुम के। आ जाओ जी फिर। पिंड दे गुरुद्वारा साहब जी दे दर्शन कर लेने ते साडे नाल हुण जुड़े ने संत बाबा संतोख सिंह जी, धर्म प्रचार सकत्तर निर्मला संत मंडल पंजाब। आओ आपां इहनां नाल गलबात करदे आं। वाहिगुरू जी का खालसा, वाहिगुरू जी की फतेह। बाबा जी, सानूं इस गुरु घर बारे जानकारी दिओ जी। वाहिगुरू जी का खालसा, वाहिगुरू जी की फतेह। सब तों पहलां ते मैं धन्नवाद करदा चढ़दी कला टाइम टीम दी, सारी टीम दा, कि जो अज पिंड रसूलपुर दे विच आए ने, इस नगर बारे सारा कुछ दिखालणगे। सब तो पहला असी गुरद्वारा साहब जी विखे आए हाँ, सतगुरां दे दर्शन कीते। ये गुरद्वारा साहब बहुत पुरातन नगर का गुरु घर है, तो सारा नगर इस गुरु घर आके बड़ी सेवा करता है जी। बड़ी चढ़दी कला का स्थान है। दास भी इस गुरु घर बड़े समय तो आता रहा पहला। सो अज दास नूं समां मिलिया है इत्थे आउण दा। साडे बड़े ही सत्कारयोग ठेकेदार सोहण सिंह जी, इस नगर दे, जो इंग्लैंड दे विच गए, बड़ी मेहनत की, जिन्होंने मशक्कत की करके उत्थे कामयाबियां हासिल कीतियां। इंग्लैंड की धरती विच रह के इन्होंने बड़ी मेहनत की, उस तो बाद अपनी मिट्टी पंजाब दे नाल प्यार करदिया होया पिंड रसूलपुर दे विच इन्होंने जो अज दे समय दे विच लोड़ सी समाज सेवी दी। सो मैं समझदा कि ये बड़े बड़े समाज सेवी ने। इन्होंने नगर दे विच SST मॉडल स्कूल जो खोलिया है। साढ़े बड़े सत्कारयोग ठेकेदार सोहण सिंह जी, इतने चेयरमैन भी कहते हैं इंग्लैंड के बच्चे, ठेकेदार ठेकेदार होंगी इन्हों की। सो सत संगत जी, इन्होंने बहुत बड़ा शलाघाजोग ये जो उद्यम किया है, बड़ा चंगा। अज के समय में मैं समझदा कि बड़ी लोड़ सी इन्होंने चीज़ों की सानू, तो हूँ इन्होंने जो एक डिस्पेंसरी खोली है, योजे साढ़े विदेशों के रेंदे जोड़े समाज सेवी है ना, जिन्हां करके बहुत नगरां दा भला हो रहा। जिहड़े गरीब बंदे दवाई भी नहीं लै सकदे उन्हां वास्ते एक बहुत बड़ा उपराला कीता दास अपने वालों, संत समाज वालों, ठेकेदार सोहण सिंह जी नूं इस चीज़ की बहुत बधाई दिंदा है।
ਤੇ ਇਹ ਡਿਸਪੈਂਸਰੀ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕਿ ਜਿਹੜੇ ਅੱਜ ਡਾਕਟਰ ਬਹੁਤ ਲੁੱਟ ਸੁੱਟ ਕਰ ਰਹੇ ਆ ਗਰੀਬਾਂ ਦੀ, ਉਹਨਾਂ ਵਾਸਤੇ ਇਹਨਾਂ ਨੇ ਬਿਲਕੁਲ ਜਿਹੜੇ ਲੋੜਵੰਦ ਆ ਜਿਹੜੇ ਬਿਲਕੁਲ ਹੀ ਦਵਾਈ ਵੀ ਨਹੀਂ ਲੈ ਸਕਦੇ ਉਹਨਾਂ ਵਾਸਤੇ ਫ੍ਰੀ ਇਲਾਜ ਰੱਖਿਆ ਇਹਨਾਂ ਨੇ ਜਿਹੜੇ ਬਿਲਕੁਲ ਗਰੀਬ ਨੇ। ਤੇ ਸਤਸੰਗਤ ਉੱਦਾਂ ਜਿਹੜੇ ਕੋਈ ਆਉਂਦੇ ਨੇ ਦਵਾਈ ਲੈਣ ਵਾਸਤੇ ਅੱਧੇ ਰੇਟ 'ਤੇ ਉਹਨਾਂ ਦੇ ਸਾਰੇ ਟੈਸਟ ਕੀਤੇ ਜਾਂਦੇ ਨੇ, ਦਵਾਈਆਂ ਦਿੱਤੀਆਂ ਜਾਂਦੀਆਂ ਨੇ ਉਹਦੇ ਵਿੱਚ। ਸੋ ਮੈਂ ਤਾਂ ਸਮਝਦਾ ਕਿ ਅੱਜ ਦੇ ਸਮੇਂ ਵਿੱਚ ਇਹ ਬਹੁਤ ਜ਼ਿਆਦਾ ਲੋੜ ਸੀ ਜੋ ਸਾਡੇ ਚੇਅਰਮੈਨ ਸੋਹਣ ਸਿੰਘ ਜੀ ਹੁਣਾਂ ਨੇ ਕੀਤਾ। ਸੋ ਸਤਸੰਗਤ ਇਹ ਬੜਾ ਸ਼ਲਾਘਾ ਜੋ ਕਦਮ ਹੈ ਜੋ ਇਹ ਚੁੱਕ ਰਹੇ ਨੇ। ਸੋ ਆਪਾਂ ਸਾਰੇ ਹੀ ਜੇ ਰਲ ਕੇ ਇਹਨਾਂ ਦਾ ਹੋਰ ਵੀ ਸਹਿਯੋਗ ਦੇਈਏ ਤਾਂ ਵੱਡੇ ਪੱਧਰ 'ਤੇ ਕੰਮ ਹੋ ਸਕਦੇ ਨੇ। ਸੋ ਮੈਂ ਬੇਨਤੀ ਕਰਦਾ ਹਾਂ ਚੜ੍ਹਦੀ ਕਲਾ ਟਾਈਮ ਟੀਵੀ ਦੀ ਸਾਰੀ ਟੀਮ ਨੂੰ ਕਿ ਸਕੂਲ ਵਿੱਚ ਜਾ ਕੇ ਡਿਸਪੈਂਸਰੀ ਵਿੱਚ ਜਾ ਕੇ ਆਪਾਂ ਦੇਖੀਏ ਸਾਰਾ ਕੁਝ ਜੀ। ਜ਼ਰੂਰ ਜੀ ਜ਼ਰੂਰ, ਅਸੀਂ ਸਕੂਲ ਵਿੱਚ ਵੀ ਜਾਵਾਂਗੇ ਅਤੇ ਡਿਸਪੈਂਸਰੀ ਵਿੱਚ ਵੀ ਜਾਵਾਂਗੇ ਅਤੇ ਆਪਣੇ ਦਰਸ਼ਕਾਂ ਨੂੰ ਵੀ ਦਿਖਾਵਾਂਗੇ। ਤੁਹਾਡਾ ਵੀ ਬਾਬਾ ਜੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ। ਜੋ ਸੋਹਣ ਸਿੰਘ ਜੀ ਚੇਅਰਮੈਨ ਸਾਹਿਬ ਜੀ ਨੇ ਜੋ ਵੀ ਕੰਮ ਕੀਤੇ ਨੇ ਭਲੇ ਦੇ ਉਹ ਆਪਾਂ ਦੇਖਣੇ ਆ, ਉਸ ਤੋਂ ਪਹਿਲਾਂ ਇਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ ਨਿਰਮਲਾ ਸੰਤ ਮੰਡਲ ਪੰਜਾਬ ਵੱਲੋਂ ਜੀ। ਜੀ ਬੋਲੇ ਸੋ ਨਿਹਾਲ। ਸਕੂਲ ਦੇ ਪ੍ਰਿੰਸੀਪਲ ਜੀ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਊਗਾ ਜਿਹੜੇ ਬੜੇ ਵੱਡੇ ਪੱਧਰ 'ਤੇ ਬੱਚਿਆਂ ਨੂੰ ਵਿੱਦਿਆ ਪ੍ਰਦਾਨ ਕਰ ਰਹੇ ਨੇ, ਬੜੇ ਸੁਚੱਜੇ ਢੰਗ ਦੇ ਨਾਲ ਸਕੂਲ ਚਲਾ ਰਹੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਊਗਾ ਜੀ ਸੰਤ ਸਮਾਜ ਵੱਲੋਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੱਛਾ ਸੋਹਣ ਸਿੰਘ ਜੀ, ਸਾਨੂੰ ਇਸ ਹੈਲਥ ਕੇਅਰ ਸੈਂਟਰ ਬਾਰੇ ਥੋੜ੍ਹੀ ਜਾਣਕਾਰੀ ਦਿਓ। ਹੈਲਥ ਕੇਅਰ ਬਾਰੇ ਕਦੇ ਸੋਚਿਆ ਨਹੀਂ ਸੀ ਮਨ 'ਚ, ਪਹਿਲਾਂ ਇੱਥੇ ਪਿੰਡ 'ਚ ਰਹਿੰਦੇ ਸੀ, ਸਾਡੇ ਕੋਲ ਦਵਾਈਆਂ ਜੋਗੇ ਪੈਸੇ ਨਹੀਂ ਸੀ ਹੁੰਦੇ। ਉਹ ਵਿਚਾਰ ਬਣਾਉਂਦਿਆਂ ਬਣਾਉਂਦਿਆਂ ਇਹ ਚੀਜ਼ ਨੂੰ ਖੋਲ੍ਹਿਆ ਗਿਆ। ਕਈ ਗਰੀਬਾਂ ਕੋਲ ਪੈਸੇ ਨਹੀਂ ਹੁੰਦੇ, ਕਈ ਗਰੀਬ ਫਲੋਰ ਜਾ ਨਹੀਂ ਸਕਦੇ, ਇਹਦੇ ਵਿਚਾਰ ਦੇ ਨਾਲ ਫਿਰ ਇਹਦਾ ਸਟਾਰਟਿੰਗ ਹੋ ਗਿਆ। ਤੁਸੀਂ ਉਸ ਹੈਲਥ ਕੇਅਰ ਸੈਂਟਰ ਦੇ ਨਾਲ ਕਿੱਦਾਂ ਜੁੜੇ? ਮੈਂ ਜੀ ਲੰਡਨ ਤੋਂ ਆਇਆ ਸੀ, ਲੰਡਨ ਮੈਨੂੰ ਖੰਘ ਇੰਨੀ ਹੋਈ ਸੀ 4 ਮਹੀਨੇ ਤੋਂ, ਬਿਲਕੁਲ ਮੇਰੀ ਹਟ ਨਹੀਂ ਸੀ ਰਹੀ। ਫਿਰ ਇੱਥੇ ਇੱਕ ਬੱਚਾ ਛੱਡਣ ਆਉਂਦੀ ਸੀ ਪਿੰਡ ਦੀ ਡਾਕਟਰ, ਹੁਣ 12-14 ਸਾਲ ਬਾਅਦ ਹੋਸਪਿਟਲ 'ਚ ਕੰਮ ਕੀਤਾ ਸੀ, ਉਹਨੂੰ ਮੈਂ ਦੱਸਿਆ, ਉਹ ਕਹਿਣ ਲੱਗੀ ਵੀ 4 ਖੁਰਾਕਾਂ ਨਾ ਤੇਰੀ ਖੰਘ ਹਟ ਜਾਊ। ਮੈਂ ਉਸੇ ਟਾਈਮ ਲਫ਼ਜ਼ ਬੋਲਿਆ ਵੀ ਜੇ 4 ਖੁਰਾਕਾਂ ਨਾ ਹਟ ਜਾਊ ਤਾਂ ਮੈਂ ਕੁਛ ਨਾ ਕੁਛ ਤੇਰੇ ਵਾਸਤੇ ਇੱਥੇ ਕਰ ਦੂੰਗਾ। ਕਿੰਨੇ ਟਾਈਮ ਦੇ ਵਿੱਚ ਠੀਕ ਹੋ ਗਏ ਤੁਸੀਂ? ਚਾਰ ਦਿਨ ਦੇ ਵਿੱਚ। ਫਿਰ ਮੈਂ ਵਾਅਦਾ ਕਰ ਲਿਆ ਇਹਨਾਂ ਨਾਲ ਵੀ ਤੁਸੀਂ ਇੱਥੇ ਬੈਠੋ ਤਾਂ ਮੈਂ ਇਹ ਇੱਥੇ ਖੋਲ੍ਹਣਾ ਚਾਹੁੰਦਾ। ਇਹਨੀ ਫਿਰ ਮੈਨੂੰ ਹਾਂ ਕੀਤੀ ਤਾਂ ਮੈਂ ਸਟਾਰਟ ਕਰਤਾ। ਅਤੇ ਜਾਣੀ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਣੇ ਲੰਡਨ ਦੇ ਡਾਕਟਰਸ ਅਤੇ ਮੈਡੀਸਨ ਨਾਲੋਂ ਇੱਥੇ ਦੀ ਮੈਡੀਸਨ ਅਤੇ ਡਾਕਟਰ ਜ਼ਿਆਦਾ ਵਧੀਆ ਨੇ? ਜ਼ਿਆਦਾ ਵਧੀਆ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ ਸਾਨੂੰ ਇੰਨੀ ਵਡਮੁੱਲੀ ਜਾਣਕਾਰੀ ਦੇਣ ਵਾਸਤੇ, ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਸਰ ਕੀ ਨਾਮ ਆ ਜੀ ਆਪਣਾ? ਸ਼ਸ਼ੀਪਾਲ ਜੀ। ਅੱਛਾ ਸ਼ਸ਼ੀਪਾਲ ਜੀ, ਇਹ ਦੱਸੋ ਸਾਨੂੰ ਕਿ ਇਹ ਹੈਲਥ ਕੇਅਰ ਸੈਂਟਰ ਲੋਕਾਂ ਦੀ ਕਿਵੇਂ ਸੇਵਾ ਕਰ ਰਿਹਾ ਅਤੇ ਇੱਥੇ ਸਹੂਲਤਾਂ ਕੀ ਨੇ? ਸਰ ਜੀ, ਗੱਲ ਪਹਿਲਾਂ ਇਹ ਆ ਕਿ ਸਾਡੇ ਸਤਿਕਾਰਯੋਗ ਸੋਹਣ ਸਿੰਘ ਜੀ ਮਾਹਲ, ਜਿਨ੍ਹਾਂ ਨੇ ਪਿੰਡ ਦੇ ਇੱਕ ਸਕੂਲ ਵੀ ਪਹਿਲਾਂ ਖੋਲ੍ਹਿਆ ਸੀ, ਉਹਦੇ ਵਿੱਚ ਵੀ ਫੀਸਾਂ, ਜਿਹੜੇ ਗਰੀਬ ਬੱਚੇ ਆ ਉਹਨਾਂ ਦੀਆਂ ਫੀਸਾਂ ਬਿਲਕੁਲ ਮਾਫ਼ ਕਰੀ, +2 ਤੱਕ ਫ੍ਰੀ ਪੜ੍ਹਾਏ, ਅਤੇ ਇਹਨਾਂ ਦਾ ਪਿੰਡ ਨੂੰ ਬਹੁਤ ਵੱਡਾ ਸਹਿਯੋਗ ਆ। ਅਸੀਂ ਸਾਰੇ ਪਿੰਡ ਇਹਨਾਂ ਦਾ ਬਹੁਤ ਬਹੁਤ ਰਿਣੀ ਹਾਂ ਅਤੇ ਧੰਨਵਾਦੀ ਹਾਂ। ਹੁਣ ਗੱਲ ਆ ਗਈ ਕਿ ਇੱਥੇ ਅਸੀਂ ਜਿਹੜੀ ਡਿਸਪੈਂਸਰੀ ਔਰ ਕਲੀਨਿਕ ਖੋਲ੍ਹਿਆ ਆ ਇਹਦੇ ਜਿਹੜੇ ਮੇਨ ਲੋਕਾਂ ਨੂੰ ਕੀ ਫਾਇਦੇ ਆ? ਉਹਦੇ ਫਾਇਦੇ ਨੇ, ਡਾਕਟਰ ਨੂੰ ਮਿਲਦੇ ਹਾਂ ਤੁਸੀਂ ਫਲੋਰ ਜਾਂਦੇ ਹਾਂ 200 ਰੁਪਇਆ ਪਰਚੀ ਲੈਂਦਾ, ਇੱਥੇ ਕੋਈ ਪਰਚੀ ਨਹੀਂ, ਪਰਚੀ ਬਿਲਕੁਲ ਫ੍ਰੀ ਹੈ, ਡਾਕਟਰ ਨੂੰ ਫ੍ਰੀ ਮਿਲ ਸਕਦੇ ਤੁਸੀਂ। ਉਦੋਂ ਬਾਅਦ ਐਕਸਰੇ ਆ, ਸ਼ਹਿਰ ਦੇ ਨਾਲੋਂ 20% ਡਿਸਕਾਊਂਟ ਦੇਵਾਂਗੇ, ਮੈਡੀਸਨ 'ਚ ਵੀ ਦੇਵਾਂਗੇ, ਲੈਬੋਰਟਰੀ ਆ ਉਹਦੇ ਟੈਸਟ ਵੀ ਬਹੁਤ ਹੀ ਘੱਟ ਰੇਟ 'ਤੇ ਕੀਤੇ ਜਾਣਗੇ, ਕਿਉਂਕਿ ਇਹ ਜਿਹੜਾ ਸਰਦਾਰ ਸੋਹਣ ਸਿੰਘ ਜੀ ਦਾ ਸੁਪਨਾ ਆ ਕਿ ਇਹ ਲੋਕਾਂ ਲਈ ਭਲਾਈ ਲਈ ਖੋਲ੍ਹਿਆ, ਲੋਕਾਂ ਦਾ ਭਲਾ ਕਰਨਾ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਜ਼ਿਆਦਾ, ਗਰੀਬ ਲੋਕਾਂ ਕੋਲ ਪੈਸੇ ਹੈ ਨਹੀਂ, ਉਹਨਾਂ ਲੋਕਾਂ ਲਈ ਇਹ ਖੋਲ੍ਹਿਆ ਗਿਆ ਆ। ਇਹ ਕੋਈ ਪੈਸੇ ਨਹੀਂ ਕਮਾਉਣ ਨੂੰ, ਇਕੱਠੇ ਕਰਨ ਨੂੰ ਨਹੀਂ ਕੀਤਾ, ਇਹਨੀ ਇੱਕ ਭਲਾ ਕਰਨ ਲਈ ਸੋਚਿਆ ਕਿ ਗਰੀਬਾਂ ਦਾ ਭਲਾ ਕਰਨਾ। ਕਈ ਵਾਰੀ ਇੱਦਾਂ ਹੁੰਦੀ ਹੈ ਕਿ ਰਾਤ ਨੂੰ ਬੰਦਾ ਜ਼ਿਆਦਾ ਸੀਰੀਅਸ ਹੋ ਜਾਂਦਾ ਜੀ, ਹੋਸਪਿਟਲ ਫਲੋਰ ਲੈ ਕੇ ਜਾਂਦੇ ਹਾਂ, ਪਰ ਰਾਹ ਦੇ ਵਿੱਚ ਐਕਸਪੈਰਲ ਨੂੰ ਫਸਟ ਏਡ ਨਹੀਂ ਮਿਲਦੀ। ਇੱਥੇ ਐਕਸਰੇ, ECG, ਲੈਬੋਰਟਰੀ, ਮੈਡੀਸਨ ਜੋ ਕਿ ਤੁਹਾਨੂੰ ਇੱਥੋਂ ਹੀ ਮਿਲੇਗੀ, ਔਰ ਬਹੁਤ ਹੀ
ਸਸਤੇ ਰੇਟਾਂ 'ਤੇ ਮਿਲੂਗੀ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ, ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਬਹੁਤ ਹੀ ਸੋਹਣਾ ਕੰਮ ਕਰ ਰਹੇ ਹੋ, ਚੰਗਾ ਕੰਮ ਕਰ ਰਹੇ ਹੋ ਅਤੇ ਲੋਕ ਸੇਵਾ ਦਾ ਅਤੇ ਲੋਕ ਭਲਾਈ ਦਾ ਕੰਮ ਕਰ ਰਹੇ ਹੋ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਾਬਕਾ ਸਰਪੰਚ ਬਹਾਦਰ ਰਾਮ ਜੀ ਅਤੇ ਪਿੰਡ ਦੇ ਕੁਝ ਹੋਰ ਪਤਵੰਤੇ ਸੱਜਣ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ, ਸਾਨੂੰ ਪਿੰਡ ਬਾਰੇ ਜਾਣਕਾਰੀ ਦਿਓ ਅਤੇ ਪਿੰਡ ਦੇ ਇਤਿਹਾਸ ਬਾਰੇ ਦੱਸੋ। ਮੇਰੇ ਪਿੰਡ ਦਾ ਇਤਿਹਾਸ ਪੁਰਾਣਾ ਕਿ ਸਾਡੇ ਬਜ਼ੁਰਗਾਂ ਨੂੰ ਵੀ ਨਹੀਂ ਪਤਾ ਕਦੋਂ ਇਹ ਪਿੰਡ ਵਸਿਆ। ਅਤੇ ਰਸੂਲ ਸਾਹਿਬ ਪਿੰਡ ਦਾ ਨਾਂ ਲਿਖਿਆ, ਸਾਡੇ ਪਿੰਡ ਦੇ ਵਿੱਚ ਰਸੂਲ ਸਾਹਿਬ ਦੀ ਜਗ੍ਹਾ, ਉਹ ਮੁਸਲਮਾਨੀ ਜਗ੍ਹਾ, ਉਹ ਪਤਾ ਨਹੀਂ ਆ 500 ਸਾਲ ਦੀ 600 ਸਾਲ ਦੀ ਆ, ਉਹ ਰਸੂਲ ਸਾਹਿਬ ਦੇ ਨਾਂ 'ਤੇ ਸਾਡੇ ਪਿੰਡ ਦਾ ਨਾਂ ਰੱਖਿਆ ਗਿਆ। ਮੈਂ ਕਹਿੰਦਾ ਮੇਰੇ ਪਿੰਡ ਵਰਗਾ ਕੋਈ ਹੋਣਾ ਨਹੀਂ, ਮੇਰੇ ਪਿੰਡ ਦੇ ਵਿੱਚ ਕਦੀ ਵੀ ਲੜਾਈ ਝਗੜਾ ਨਹੀਂ ਹੋਇਆ, ਜਾਤੀ ਤੌਰ 'ਤੇ ਕੋਈ ਲੜਾਈ ਝਗੜਾ ਨਹੀਂ ਹੋਇਆ, ਧਾਰਮਿਕ ਤੌਰ 'ਤੇ ਕੋਈ ਲੜਾਈ ਝਗੜਾ ਨਹੀਂ ਹੋਇਆ ਕਿਸੇ ਵੀ ਨਾ ਕਿ ਇਹ ਪਿੰਡ ਦੇ ਵਿੱਚ ਕਿਸੇ ਨਾ ਕੋਈ ਜਾਤੀ ਨਹੀਂ, ਧਾਰਮਿਕ ਤੌਰ 'ਤੇ ਕੋਈ ਜਾਤੀ ਨਹੀਂ ਹੁੰਦੀ, ਹਰ ਇੱਕ ਧਰਮ ਦੇ ਇੱਥੇ ਸਤਿਕਾਰ ਕੀਤਾ ਜਾਂਦਾ। ਕਿਆ ਬਾਤ ਹੈ ਜੀ, ਬੜੀ ਚੰਗੀ ਗੱਲ ਹੈ ਵੈਸੇ ਕਿ ਤੁਹਾਡੇ ਪਿੰਡ ਦੇ ਵਿੱਚ ਸਾਰੇ ਧਰਮਾਂ ਦੇ ਭਰਾ ਭੈਣ ਬੜੇ ਵਧੀਆ ਤਰੀਕੇ ਨਾਲ ਰਹਿ ਰਹੇ ਨੇ, ਇਹ ਤਾਂ ਤੁਹਾਡੇ ਪਿੰਡ ਬਾਰੇ ਜਾਣਕਾਰੀ ਸੀ। ਸਰ, ਹੁਣ ਸਾਨੂੰ ਇਹ ਦੱਸੋ ਕਿ ਤੁਸੀਂ ਆਪਣੀ ਸਰਪੰਚੀ ਦੇ ਕਾਰਜਕਾਲ ਵਿੱਚ ਕਿਹੜੇ ਕੰਮ ਕੀਤੇ ਨੇ ਜਾਂ ਕਿਹੜੇ ਕੰਮ ਕਰ ਰਹੇ ਹੋ ਜਾਂ ਕਿਹੜੇ ਕੰਮ ਕਰਨੇ ਨੇ? ਮੈਂ ਆਪਣੇ ਪਿੰਡ ਦੀ ਡਿਵੈਲਪਮੈਂਟ ਬਾਰੇ ਚੌਧਰੀ ਸੰਤੋਖ ਸਿੰਘ ਨਾਲ ਗੱਲ ਕੀਤੀ, ਉਦੋਂ ਸੰਤੋਖ ਸਿੰਘ ਮਿਨਿਸਟਰ ਸੀਗੇ। ਮੈਂ ਕਿਹਾ ਮੈਂ ਪਿੰਡ ਦਾ ਸਰਪੰਚ ਹਾਂ ਵੀ ਮੇਰੇ ਪਿੰਡ ਦੇ, ਉਹ ਮੈਂ ਚੌਧਰੀ ਸੰਤੋਖ ਸਿੰਘ ਨੇ ਮੈਨੂੰ ਕਿਹਾ ਤੂੰ ਆਪਣੇ ਪਿੰਡ ਦੀ ਡਿਵੈਲਪਮੈਂਟ ਕਰ, ਜਿੰਨਾ ਤੈਨੂੰ ਪੈਸਾ ਚਾਹੀਦਾ ਉਨਾ ਪੈਸਾ ਮੈਂ ਦੇਣਾ। ਮੈਂ ਕਿਹਾ ਸਭ ਤੋਂ ਪਹਿਲਾਂ ਮੈਨੂੰ ਚਾਹੀਦਾ ਆਪਣਾ ਵਾਟਰ ਸਪਲਾਈ। ਕਹਿੰਦਾ ਵਾਟਰ ਸਪਲਾਈ ਤੈਨੂੰ ਦਿੱਤੀ, ਜਾ ਕੇ ਆਪਣਾ ਵਾਟਰ ਸਪਲਾਈ ਡੀ ਸੀ ਨਾਲ ਗੱਲ ਕਰ, ਡੀ ਸੀ ਸਾਹਿਬ ਨਾਲ ਸਾਰੇ ਪਿੰਡ ਨੂੰ ਵਾਟਰ ਸਪਲਾਈ ਚਾਲੂ ਕਰ ਦਿੱਤੀ ਆ। ਚਾਰ ਕਰਮ ਦੇ ਰੋਡ ਆ, 2 ਕਰਮ ਦੇ ਰੋਡ ਆ, ਜਿਹੜੀਆਂ ਗੜੀਆਂ ਉਹ ਸਾਰੀਆਂ ਪੱਕੀਆਂ ਕਰ ਦਿੱਤੀਆਂ। ਅਤੇ ਹੁਣ ਇਸ ਟਾਈਮ ਮੇਨ ਜਿਹੜਾ ਮੇਨ ਸੀਵਰੇਜ ਉਹ ਬਾਹਰ ਦਾ ਪਾ ਦਿੱਤਾ ਗਿਆ, ਜਿਹੜਾ ਬਾਕੀ ਦਾ ਸੀਵਰੇਜ ਨਾਲੀਆਂ ਰਹਿੰਦੀਆਂ ਨਾ ਉਹਨਾਂ ਨੂੰ ਜੋੜਨਾ, ਉਹਨਾਂ ਨੂੰ ਜੋੜਨ ਬਾਅਦ ਚੌਧਰੀ ਸਾਹਿਬ ਨੂੰ ਰਿਕੁਐਸਟ ਕੀਤੀ ਆ ਮੈਂ ਸਾਨੂੰ ਸੀਵਰੇਜ ਲਈ ਪੈਸਾ ਦਿੱਤਾ ਜਾਵੇ। ਚਲੋ, ਬਹੁਤ ਬਹੁਤ ਮੁਬਾਰਕਬਾਦ ਆ ਸਰ ਤੁਹਾਨੂੰ ਕਿ ਤੁਹਾਡਾ ਪਿੰਡ ਸਾਥ ਦੇ ਰਿਹਾ ਤੁਹਾਨੂੰ ਸਾਡੇ ਨਾਲ ਗੱਲ ਕਰਨ ਵਾਸਤੇ। ਬਹੁਤ ਬਹੁਤ ਧੰਨਵਾਦ ਜੀ, ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਉਹ ਵੀ ਦੋਸਤੋ ਪਹੁੰਚ ਚੁੱਕਿਆ SST ਮਾਡਲ ਸਕੂਲ ਰਸੂਲਪੁਰ ਦੇ ਵਿੱਚ, ਆਪਾਂ ਇੱਥੇ ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਰੌਣਕਾਂ ਲਾਉਂਦੇ ਆ। ਆਓ ਜੀ ਗੱਲਾਂ ਬਾਤਾਂ ਕਰੀਏ ਬੱਚਿਆਂ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਆ ਜੀ ਤੁਹਾਡਾ? ਮਨੀਸ਼ ਕੌਰ। ਮਨੀਸ਼ ਜੀ, ਕੀ ਕਰਕੇ ਦਿਖਾਓਗੇ ਸਾਨੂੰ? ਸੌਂਗ। ਸੌਂਗ ਕਰਕੇ ਦਿਖਾਓਗੇ? ਹਾਂਜੀ। ਅੱਛਾ, ਮੈਂ ਤਾਂ ਮੈਨੂੰ ਲੱਗਾ ਸੀ ਸੌਂਗ ਸੁਣਾਈ ਦਾ ਹੁੰਦਾ, ਤੁਸੀਂ ਕਰਕੇ ਦਿਖਾਓਗੇ ਹੈ। ਅੱਛਾ, ਸਿੰਗ ਕਰਕੇ ਦਿਖਾਓਗੇ, ਚਲੋ ਕਰੋ ਫਿਰ ਸਿੰਗ। ਹੋ ਦੁਨੀਆ ਦਿਆ ਸੋਹਣਿਆ ਰੇ ਬਾ, ਇਹ ਤੂੰ ਕੀ ਖੇਡ ਬਣਾਈ, ਕਿੱਥੇ ਤੀਆਂ ਜੰਮਦੀਆਂ ਨੇ, ਤੀਜਾ ਕਿੱਥੇ ਵਾਂਗ ਬਣਾਈ, ਤੀਜਾ ਕਿੱਥੇ ਵਾਂਗ ਬਣਾਈ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਲਿਖੀਆਂ ਨਸੀਬਾਂ ਦੀਆਂ ਚੋਲੀ ਦੇ ਵਿੱਚ ਪੈ ਗਈਆਂ, ਬਾਬੁਲ ਮੇਰੀਆਂ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਸੋਹਣਾ ਗਾਉਣਾ, ਤੁਸੀਂ ਤਾੜੀਆਂ ਮਾਰ ਦਿਓ ਵੀ ਸਾਰਿਆਂ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿਹੜੀ ਕਲਾਸ 'ਚ ਸਟੱਡੀ ਕਰਦੇ ਹੋ? 7th। ਤੁਸੀਂ ਜੀ? 8th ਕਲਾਸ। ਕੀ ਨਾਮ ਆ ਤੁਹਾਡਾ? ਸਿਮਰਨ। ਤੁਹਾਡਾ? ਇਮਰੋਜ ਕੌਰ। ਅੱਛਾ, ਹੁਣ ਇੱਕ ਨਿੱਕਾ ਜਿਹਾ ਸਵਾਲ ਤੁਹਾਨੂੰ ਦੋਨਾਂ ਨੂੰ, ਆਨਸਰ ਦਿਓ, ਜਵਾਬ ਸਵਾਲ ਧਿਆਨ ਨਾਲ ਸੁਣਿਓ। ਸਵਾਲ ਇਹ ਹੈ, ਅਜਿਹੀ ਕਿਹੜੀ ਚੀਜ਼ ਹੈ ਜਿਸ ਦੇ ਪੰਖ ਨਹੀਂ ਹੁੰਦੇ ਪਰ ਉਹ ਫਿਰ ਵੀ ਉੱਡਦੀ ਹੈ? ਹਵਾ। ਹਵਾ ਨਹੀਂ, ਜਵਾਬ ਹੋਰ ਹੈ। ਉਹ ਤਾਂ ਪੰਖ ਹੁੰਦੇ ਆ, ਸੋਚੋ ਸੋਚੋ, ਪਿੱਛੋਣਾ ਬੋਲੇ ਬਾਈ ਓਏ। ਨਜ਼ਰ। ਨਜ਼ਰ ਨਜ਼ਰ ਨਹੀਂ ਤਾਂ ਫਿਰ ਡੂੰਗਾ ਲੈ ਗਏ ਤੁਸੀਂ ਇਸਦਾ ਜਵਾਬ, ਪਰ ਜਵਾਬ ਹੋਰ ਹੈ। ਕਿਹੜਾ ਬਾਈ ਜਿਹੜਾ ਕਹਿੰਦਾ ਕੱਛੂ ਉੱਡਦਾ? ਆ ਜਾਓ, ਮੈਂ ਜੀ ਸਵਾਲ ਪੁੱਛਿਆ ਸੀ ਤੇ ਵੀਰ ਦਾ ਜਵਾਬ ਆਇਆ ਸੀ ਪਿੱਛੋਂ ਕੱਛੂ। ਬਾਈ ਕੱਛੂ ਕਿਵੇਂ ਉੱਡਦਾ? ਪਤਾ ਨੀ ਭਾਜੀ। ਜਵਾਬ ਕਿਵੇਂ ਦੇਤਾ? ਮੁੱਦੀ ਮੂੰਹ ਚੋਂ ਆ ਗਿਆ। ਮੂੰਹ ਚੋਂ ਆ ਗਿਆ? ਪੱਕਾ? ਹਾਂਜੀ। ਮੇਰੇ ਹਿਸਾਬ ਨਾਲ ਪਤੰਗ ਲੱਗਦੀ। ਓਏ ਕਿਆ ਬਾਤ ਆ, ਮੁੰਡੇ ਨੇ ਜਵਾਬ ਦੇਤਾ ਜੀ, ਜਵਾਬ ਜਮਾ ਸਹੀ ਆ, ਤਾੜੀਆਂ ਮਾਰ ਦੋ ਜੀ।
ਲਓ ਵੀ ਦੋਸਤੋ ਨੌਜਵਾਨ ਜੁੜ ਚੁੱਕੇ ਨੇ ਸਾਡੇ ਨਾਲ, ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ। ਬਾਈ ਕੀ ਹਾਲ ਨੇ? ਠੀਕ ਹੈ ਭਾਜੀ, ਠੀਕ ਹੈ ਪੱਕਾ? ਕੀ ਨਾਮ ਆ? ਮਨਜੀਤ ਕੁਮਾਰ ਭਾਜੀ। ਮਨਜੀਤ ਕੁਮਾਰ ਤੁਹਾਡਾ ਵੀਰੇ? ਹਰਪ੍ਰੀਤ ਸਿੰਘ ਭਾਜੀ। ਹਰਪ੍ਰੀਤ ਸਿੰਘ ਤੁਹਾਡਾ ਜੀ? ਮਨਿੰਦਰ ਸਿੰਘ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ? ਪਲੱਸ ਟੂ ਜੀ। ਤੁਸੀਂ ਵੀਰੇ? ਪਲੱਸ ਵਨ। ਤੁਸੀਂ ਵੀਰੇ? ਅੱਛਾ ਜੀ। ਅੱਛਾ ਬਾਈ, ਕੀ ਕਰਦੇ ਹੋ ਤੁਸੀਂ ਹੋਰ ਸਟੱਡੀ ਦੇ ਨਾਲ ਨਾਲ? ਕਬੱਡੀ ਖੇਡ ਲਈ ਜੀ। ਕਬੱਡੀ ਖੇਡ ਲਈ ਦੀ ਆ? ਸ਼ੁਰੂ ਕੀਤੀ ਹੈ ਜੀ। ਹੁਣੇ ਸ਼ੁਰੂ ਕੀਤੀ ਹੈ? ਅੱਛਾ, ਇਹ ਕਿਵੇਂ ਆਇਆ ਜ਼ਹਿਨ 'ਚ ਵੀ ਕਬੱਡੀ ਖੇਡੀਏ ਹੁਣ 12 ਸਾਲਾਂ ਬਾਅਦ? ਹਾਂਜੀ, ਉਹ ਬਸ ਪਹਿਲਾਂ ਛੱਡਤੀ ਸੀਗੀ, ਕੋਈ ਰੀਜਨ ਕੀ ਛੱਡਤੀ ਸੀ? ਕਬੱਡੀ ਕਬੱਡੀ ਛੱਡਤੀ ਸੀ, ਮੈਨੂੰ ਲੱਗਾ ਕੁਛ ਹੋਰ ਹੀ ਛੱਡ। ਚੱਲ ਕੋਈ ਗੱਲ ਨਹੀਂ। ਅੱਛਾ, ਕਦੋਂ ਤੋਂ ਸ਼ੁਰੂ ਕੀਤੀ ਦੁਬਾਰੇ? ਹਾਂਜੀ, ਹੋ ਗਿਆ ਮਹੀਨਾ ਕੁ ਹੋ ਗਿਆ ਜੀ। ਮਹੀਨਾ ਕੁ ਹੋ ਗਿਆ। ਅੱਛਾ, ਡਾਇਟ ਵਗੈਰਾ ਕੀ ਲੈਂਦੇ ਫਿਰ ਉਹਦੇ ਵਾਸਤੇ? ਡਾਇਟ ਬਸ ਰੋਟੀ ਪਾਣੀ ਖਾਈ ਤੋਂ ਬਣੀ। ਰੋਟੀ ਪਾਣੀ ਖਾਈ? ਰੋਟੀ ਪਾਣੀ ਨਾਲ ਕਬੱਡੀ ਖੇਡੀ ਨਾ ਯਾਰ ਤੂੰ? ਹੋਰ ਤੇ ਹੋਰ ਕੋਈ ਸਪੈਸ਼ਲ ਡਾਇਟ ਨਹੀਂ ਬਣਾਈ? ਨਹੀਂ, ਸਪੈਸ਼ਲ ਡਾਇਟ ਕੋਈ ਨਹੀਂ। ਪੱਕਾ? ਹਾਂਜੀ ਹਾਂਜੀ। ਤੇ ਮੈਨੂੰ ਦੱਸਣ ਦਾ ਮਾਰਾ ਨਹੀਂ ਦੱਸਦਾ? ਨਹੀਂ, ਕੋਈ ਗੱਲ ਨਹੀਂ। ਅੱਛਾ ਹਾਂਜੀ, ਕਿੰਨਾ ਟਾਈਮ ਮਿਹਨਤ ਲਾਉਂਦੇ ਹੋ? ਮਿਹਨਤ ਲਾ ਲਈ ਦੀ ਹੈ ਸ਼ਾਮ ਨੂੰ ਜੀ, ਦੋ ਤਿੰਨ ਘੰਟੇ ਜੀ। ਦੋ ਤਿੰਨ ਘੰਟੇ? ਬਾਈ ਤੁਸੀਂ ਕੀ ਕਰਦੇ ਹੋਰ ਨਾਲ ਨਾਲ? ਅਸੀਂ ਡਰਾਈਵਰੀ ਸਿੱਖ ਰਹੇ। ਡਰਾਈਵਰੀ? ਟਰੱਕ ਦੀ? ਟਰੱਕ ਦੀ। ਟਰੱਕ ਦੀ? ਕੀ ਬਾਤ ਹੈ। ਕਿੱਥੋਂ ਸਿੱਖਦੇ ਹੋ? ਇੱਥੇ ਹੀ ਫਲੋਰ ਤੋਂ। ਫਲੋਰ ਤੋਂ? ਤੇ ਲਾਇਸੈਂਸ ਬਣ ਗਿਆ ਤੁਹਾਡਾ? ਨਹੀਂ, ਲਾਇਸੈਂਸ ਅਪਲਾਈ ਕਿੰਨਾ ਹੋਣੀ ਯਾਰ ਫਿਰ? ਤੇ ਚੜ ਜੀਦਾ ਹੈ। ਅੱਛਾ, ਇਹੋ ਜਿਹਾ ਕਿਹੜਾ ਮਾਸਟਰ ਜਿਹੜਾ ਤੁਹਾਨੂੰ ਡਰਾਈਵਰੀ ਸਿਖਾਈਦਾ, ਉਹ ਵੀ ਬਿਨਾਂ ਲਾਇਸੈਂਸ ਤੋਂ? ਹਲੇ ਸਿੱਖਦੇ ਆ, ਉਹ ਜੋ ਸਿੱਖ ਹੀ ਲਾਇਸੈਂਸ ਵੀ ਬਣ ਜਾਣਾ ਨਾਲੇ। ਅੱਛਾ, ਪਹਿਲੇ ਪ੍ਰੀ ਪਲੈਨਿੰਗਾਂ ਕਰੀ ਜਾਂਦੇ ਹੋ? ਚਲੋ ਬਹੁਤ ਚੰਗੀ ਗੱਲ ਆ। ਬਾਈ ਤੁਸੀਂ ਕੀ ਕਰਦੇ ਹੋ? ਜਿਮ ਲਾਉਂਦੇ ਹੋ? ਜਿਮ ਲਾਉਂਦੇ ਹੋ? ਕਿੱਥੇ ਲਾਉਂਦੇ ਹੋ ਜਿਮ? ਪਿੰਡੀ। ਪਿੰਡੀ? ਕਿਹੜੀ ਪਿੰਡੀ? ਪਿੰਡ ਜੀ। ਅੱਛਾ, ਪਿੰਡ ਦੇ ਵਿੱਚ? ਲੱਗਾ ਕੋਈ ਪਿੰਡੀ ਨਾਲ ਹੈ। ਅੱਛਾ, ਇਹ ਦੱਸੋ ਵੀ ਤੁਸੀਂ ਕੋਈ ਡਾਇਟ ਪਲਾਨ ਤਿਆਰ ਕੀਤਾ ਹੋਊ ਆਪਣੇ ਜਿਮ ਵਾਸਤੇ? ਨਹੀਂ, ਹਜੇ ਨਹੀਂ। ਰੋਟੀਆਂ ਨਾਲ ਹੀ ਯਾਰ, ਤੂੰ ਕਮਾਲ ਹੋ ਗਈ। ਚਲੋ ਕੋਈ ਗੱਲ ਨਹੀਂ ਬਾਈ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਉਹ ਵੀ ਦੋਸਤੋ ਜੁੜ ਚੁੱਕਾ ਸਾਡੇ ਨਾਲ ਇੱਕ ਲਾਲ ਟਮਾਟਰ, ਤੇ ਜਿਹਦੇ ਸਿਰ ਤੇ ਪੀਲੇ ਜਿਹੇ ਵਾਲ ਨੇ, ਤੇ ਟਮਾਟਰ ਦੇ ਗੁੱਟ ਤੇ ਘੜੀ ਹੈ। ਆਓ ਆਪਾਂ ਤੋਂ ਇਹਦਾ ਰਾਜ ਜਾਣੀ। ਹਾਂਜੀ ਵੀਰ ਜੀ, ਮੇਲੇ ਤੇ ਕਰਾਏ ਸੀਗੇ ਜੀ। ਮੇਲੇ ਤੇ? ਹਾਂਜੀ। ਕਿਹੜੇ ਮੇਲੇ ਤੇ? ਸਾਡੇ ਪਿੰਡ ਹੁੰਦਾ ਹੈ। ਪਿੰਡ ਮੇਲਾ ਹੁੰਦਾ ਹੈ? ਕਾਹਦਾ ਮੇਲਾ ਹੁੰਦਾ ਹੈ? ਜਗ੍ਹਾ ਤੇ। ਕਿਹੜੀ ਜਗ੍ਹਾ ਤੇ? ਪੰਜਾਬੀਰ। ਪੰਜਾਬੀਰ ਦੀ ਥਾਂ ਤੇ? ਅੱਛਾ ਜੀ, ਕਿੰਨੇ ਚ ਕਰਾਏ ਫਿਰ ਇਹ? ਘਰੇ ਕੀਤੇ ਨੇ। ਉਹ ਯਾਰ, ਹੁਣ ਤੂੰ ਕਹਿਣਾ ਮੇਲੇ ਤੇ ਕਰਾਏ ਦੀ, ਹੁਣ ਕਿਨੂੰ ਕਹਿਣਾ ਘਰੇ ਕਰਾਏ ਦੇ? ਇੱਕ ਜਵਾਬ ਰੱਖ ਮੇਰਾ ਵੀਰ, ਨਾ ਘਰੇ ਕੀਤੇ ਸੀਗੇ ਆਪ। ਬਾਈ ਯਾਰ, ਇਹ ਤਾਂ ਮੁੱਕਰੀ ਜਾਂਦਾ ਯਾਰ, ਹੈ ਮੇਲੇ ਤੇ ਕਰਾਏ ਸੀ ਕਿ ਘਰੇ ਕਰਾਏ ਸੀ? ਐਂ ਦੱਸ ਦੇ ਫਾਈਨਲ। ਪਹਿਲਾਂ ਮੇਲੇ ਤੇ ਕਿਉਂ ਗਏ ਫਿਰ? ਮੇਲੇ ਤੇ ਜਾ ਕੇ ਫਿਰ ਮੇਲਾ ਸੀਗਾ ਤਾਂ ਕਰਾਏ ਸੀਗੇ। ਮੇਲਾ ਸੀ ਤਾਂ ਕਰਕੇ ਘਰੇ ਬਾਹਰ ਰੰਗ ਲਏ? ਕਾਹਦੇ ਨਾਲ? ਬਲੀਚ ਨਾਲ। ਹੈ? ਬਲੀਚ। ਅਰੇ ਬਲੀਚ ਨਾਲ? ਮੈਨੂੰ ਲੱਗਾ ਬੁਰਸ਼ੀ ਮਾਰਦਾ ਕਿਤੇ ਰੰਗ ਵਾਲਾ। ਅੱਛਾ, ਕਿੰਨਾ ਕੁ ਟਾਈਮ ਲੱਗ ਗਿਆ ਫਿਰ? ਮਹੀਨੇ, 5 ਮਹੀਨੇ ਹੋ ਗਏ। ਅੱਛਾ, ਘੜੀ ਬੰਨਣ ਦਾ ਕੀ ਰਾਜ ਹੈ? ਉਦਾਂ ਹੀ ਸ਼ੌਂਕ। ਇੰਨੀ ਟਾਵਰ ਦਾ ਕੀ ਰਾਜ ਹੈ? ਕੁਛ ਵੀ ਨਹੀਂ ਜੀ। ਕੁਛ ਵੀ ਨਹੀਂ? ਕੁਛ ਤਾਂ ਹੋ। ਨਹੀਂ, ਕੁਛ ਤਾਂ ਹੋ। ਅੱਛਾ ਠੀਕ ਹੈ, ਬੜਾ ਘੈਂਟ ਲੱਗਿਆ ਸਾਨੂੰ ਤੂੰ, ਬੜਾ ਕਿਊਟ ਜਿਹਾ, ਤੇ ਇਸੇ ਤਰ੍ਹਾਂ ਹੀ ਹੱਸਦਾ ਖੇਡਦਾ ਰਹਿ, ਤੇ ਆਪਦੀ ਟਾਵਰ ਬਣਾਈ ਰੱਖੀ ਸਕੂਲ ਤੇ, ਦਬਣਾ ਨਹੀਂ ਕਿਸੇ ਤੋਂ, ਠੀਕ ਹੈ? ਓਕੇ, ਚਲੋ ਫਿਰ ਸ਼ਾਬਾਸ਼, ਪੜ੍ਹੋ ਜਾ ਕੇ। ਸੋ ਦੋਸਤੋ, SST ਸਕੂਲ ਦੇ ਬੱਚਿਆਂ ਨਾਲ ਗੱਲਬਾਤ ਹੋ ਚੁੱਕੀ ਹੈ ਜੀ। ਹੁਣ ਸਾਡੇ ਨਾਲ ਜੁੜੇ ਨੇ ਪ੍ਰਿੰਸੀਪਲ ਮੈਮ ਤੇ ਬਾਕੀ ਸਟਾਫ, ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ? ਬਲਦੀਸ਼। ਮੈਮ, ਸਾਨੂੰ ਸਕੂਲ ਬਾਰੇ ਜਾਣਕਾਰੀ ਦਿਓ ਜੀ। ਹਾਂਜੀ ਸਰ। ਹਾਂਜੀ ਸਰ, ਸਕੂਲ ਜਿਹੜਾ ਆ 2009 ਦੇ ਵਿੱਚ ਸੋਹਣ ਸਿੰਘ ਸਰ ਨੇ ਸ਼ੁਰੂ ਕਰਵਾਇਆ ਸੀਗਾ, ਅਤੇ ਇਹ ਜਿਹੜਾ ਕਿ ਬੱਚਿਆਂ ਦੀ ਬਹੁਤ ਸੇਵਾ ਕਰਦੇ ਆ, ਜਿੱਦਾਂ ਕਿ ਇੱਕ ਤਰ੍ਹਾਂ ਨਾਲ ਕਹਿ ਦਿਓ ਕਿ ਬੱਚੇ ਜਿਹਨਾਂ ਲੋੜਵੰਦ ਹੁੰਦੇ ਆ ਉਹਨਾਂ ਦੀ ਜਿਹੜੀ ਕਿ ਸਹਾਇਤਾ ਕੀਤੀ ਜਾਂਦੀ ਆ, ਕਾਫੀ ਫੀਸਾਂ ਜਿਹੜੀਆਂ ਕਿ ਆ ਬੱਚਿਆਂ ਲਈ ਘੱਟ ਕੀਤੀਆਂ ਗਈਆਂ ਆ, ਅਤੇ ਹੋਰ ਵੀ ਜ਼ਿਆਦਾ ਜਿਹੜੇ ਕਿ ਆ ਸਰ ਬਹੁਤ ਜ਼ਿਆਦਾ ਮਦਦ ਕਰਦੇ ਆ। ਹੁਣ ਤੁਸੀਂ ਦੇਖਿਆ ਹੋਏਗਾ ਕਿ ਸਕੂਲ ਦੇ ਨਾਲ ਨਾਲ ਇੱਕ ਡਿਸਪੈਂਸਰੀ ਬੱਚਿਆਂ ਵਾਸਤੇ ਖੋਲ੍ਹੀ ਗਈ ਆ, ਤਾਂ ਕਿ ਕੋਈ ਬੱਚਾ ਬਿਮਾਰ ਹੋਵੇ ਤਾਂ ਉੱਧਰ ਜਿਹੜਾ ਭੇਜਿਆ ਜਾ ਸਕੇ, ਅਤੇ ਉਹਨਾਂ ਨੇ ਕਾਫੀ ਜ਼ਿਆਦਾ ਸਕੂਲ ਔਰ ਬਾਹਰ ਜਿਹੜੇ ਕਿ ਪਿੰਡ ਵਿੱਚ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਉਹਨਾਂ ਨੇ। ਥੈਂਕ ਯੂ ਸੋ ਮਚ ਮੈਮ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਤੁਹਾਡੇ ਨਾਲ ਗੱਲ ਕਰਕੇ ਬੜਾ ਚੰਗਾ ਲੱਗਿਆ ਜੀ। ਇਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਉਂਦੇ ਰਹੋ, ਮਿਹਨਤ ਕਰਦੇ ਰਹੋ ਅਤੇ ਸਮਾਜ ਭਲਾਈ ਦੇ ਕੰਮ ਕਰਦੇ ਰਹੋ। ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਸਰ। ਕੀ ਹਾਲ ਹੈ ਜੀ? ਹਾਂਜੀ ਵਧੀਆ, ਤੁਸੀਂ? ਕੀ ਨਾਮ ਜੀ ਤੁਹਾਡਾ? ਸੰਦੀਪ ਕੌਰ। ਸੰਦੀਪ ਕੌਰ ਜੀ, ਕਿਸ ਸਬਜੈਕਟ ਨੂੰ ਪੜ੍ਹਾਉਣੇ ਇੱਥੇ ਬੱਚਿਆਂ ਨੂੰ? ਪੰਜਾਬੀ। ਪੰਜਾਬੀ ਕੰਪਲਸਰੀ ਲਿਟਰੇਚਰ? ਕੰਪਲਸਰੀ। ਓਕੇ, ਤੇ ਹੁਣ ਤੁਸੀਂ ਸਾਨੂੰ ਕੀ ਕਰਕੇ ਦਿਖਾਓਗੇ? ਮੈਂ ਇੱਕ ਸੌਂਗ ਸੁਣਾਉਣਾ ਚਾਹੂੰਗੀ। ਸੌਂਗ ਸੁਣਾਓਗੇ? ਸੁਣਾਓ ਜੀ ਫਿਰ। ਚਰਖਾ ਮੇਰਾ ਰੰਗਲਾ ਵਿੱਚ ਸੋਨੇ ਦੀਆਂ ਮੇਖਾਂ, ਵੇ ਮੈਂ ਤੈਨੂੰ ਯਾਦ ਕਰਾਂ ਜਦ
ਬਿਚਾਰੇ ਖੇ ਵੱਲ ਵੇਖਾਂ ਵੇ ਮੈਂ ਤੈਨੂੰ ਯਾਦ ਕਰਾਂ ਜਦ ਚਾਰੇ ਖੇ ਵੱਲ ਵੇਖਾਂ। ਬਹੁਤ ਸੋਹਣਾ ਜੀ, ਤਾੜੀਆਂ ਮਾਰ ਦੋ ਮੈਮ ਵਾਸਤੇ, ਬਹੁਤ ਅੱਛਾ ਗਾਉਣਾ ਮੈਮ ਤੁਸੀਂ। ਥੈਂਕ ਯੂ ਮੈਮ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਨੇ ਜੀ? ਬਸ ਵਧੀਆ, ਤੁਸੀਂ ਦੱਸੋ? ਵਧੀਆ ਜੀ। ਕੀ ਨਾਮ ਆ ਤੁਹਾਡਾ? ਅੰਜੂ। ਅੰਜੂ ਮੈਮ, ਇੱਕ ਸਵਾਲ ਹੈ ਜੀ ਤੁਹਾਨੂੰ, ਸਵਾਲ ਧਿਆਨ ਨਾਲ ਸੁਣਿਓ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਚਲਦੀ ਚਲਦੀ ਥੱਕ ਜਾਂਦੀ ਆ ਤੇ ਜਦ ਆਪਾਂ ਉਸਦਾ ਗਲਾ ਵੱਢ ਦਈਏ ਤਾਂ ਦੁਬਾਰਾ ਚੱਲਣਾ ਸ਼ੁਰੂ ਕਰ ਦਿੰਦੀ ਹੈ? ਰੋਂਗ ਕੁਐਸਚਨ। ਕੁਐਸਚਨ ਰੋਂਗ ਨਹੀਂ ਹੈਗਾ ਜੀ, ਤੁਸੀਂ ਸੋਚੋ ਥੋੜਾ ਜਿਹਾ ਟਾਈਮ ਲੈ ਲਓ। ਸੂਈ ਜੀ? ਨਹੀਂ। ਥੋੜਾ ਜਿਹਾ ਲਾਓ ਦਿਮਾਗ। ਕੈਂਚੀ ਜੀ? ਨਹੀਂ। ਜਵਾਨ? ਨਹੀਂ। ਓ ਯਾਰ, ਤੁਸੀਂ ਆਪ ਹੀ ਆ ਕੇ ਦੱਸ ਦਿੰਦੇ ਫਿਰ, ਇਹਨਾਂ ਤੋਂ ਕਿਉਂ ਪੁੱਛ ਲਿਆ? ਚਲੋ ਕੋਈ ਗੱਲ ਨਹੀਂ, ਸੋ ਜਵਾਬ ਸੀ ਜੀ ਪੈਨਸਲ। ਅੱਛਾ ਮੈਮ, ਤੁਸੀਂ ਹੋਰ ਕੀ ਕਰਕੇ ਦਿਖਾਓਗੇ ਸਾਨੂੰ? ਸਰ, ਸਾਨੂੰ ਸ਼ੇਅਰ ਸੁਣਾ ਰਹੀ ਹੈ ਇੱਕ। ਅੱਛਾ, ਸ਼ੇਅਰ ਸੁਣਾਓਗੇ ਜੀ, ਸੁਣਾਓ ਜੀ। ਅਸੀਂ ਸੋਚਦੇ ਹਾਂ ਉਹਨਾਂ ਬਾਰੇ। ਕਿੰਨਾ ਬਾਰੇ? ਜਿਨ੍ਹਾਂ ਨੂੰ ਸਾਡਾ ਕਦੇ ਖਿਆਲ ਨਹੀਂ ਆਇਆ। ਅਸੀਂ ਸੋਚਦੇ ਹਾਂ ਉਹਨਾਂ ਬਾਰੇ ਜਿਨ੍ਹਾਂ ਨੂੰ ਸਾਡਾ ਕਦੇ ਖਿਆਲ ਨਹੀਂ ਆਇਆ। ਅਸੀਂ ਮਰ ਜਾਂਦੇ ਹਾਂ ਉਹਨਾਂ ਪਿੱਛੇ। ਕਿੰਨਾ ਪਿੱਛੇ? ਜਿਨ੍ਹਾਂ ਨੇ ਕਦੇ ਅਫਸੋਸ ਨਹੀਂ ਮਨਾਇਆ। ਅਸੀਂ ਕਿਉਂ ਆਪਣੇ ਮਾਂ ਬਾਪ ਨੂੰ ਭੁੱਲ ਜਾਂਦੇ ਹਾਂ ਜਿਨ੍ਹਾਂ ਨੇ ਸਾਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ। ਕਿਆ ਬਾਤ ਹੈ ਜੀ, ਤਾੜੀਆਂ ਮਾਰ ਦੋ ਜੀ। ਬਹੁਤ ਵਧੀਆ ਮੈਮ ਸ਼ੇਅਰ, ਥੈਂਕ ਯੂ ਸੋ ਮਚ ਸਾਡੇ ਨਾਲ ਗੱਲ ਕਰਨ ਵਾਸਤੇ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਚ ਆਵਾਂ ਵੇਚ ਮੁੰਡਿਆ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਅਸਾਂ ਤਾਂ ਮਾਇਆ ਦੇ ਸਾਹਮਣੇ ਉੱਚਾ ਚਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ ਆਪਣਾ ਹੁਕਮ ਚਲਾਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਣਕ ਨਾਲੇ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਣਕ ਨਾਲੇ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ। ਸੋ ਦੋਸਤੋ, ਇਸੇ ਪਿੰਡ ਰਸੂਲਪੁਰ ਦੀਆਂ ਰੌਣਕਾਂ ਤੇ ਬੱਚਿਆਂ ਨਾਲ ਹਾਸੀਆਂ ਖੇਡੀਆਂ, ਅੱਜ ਦੀ ਟੌਰ ਇੱਥੇ ਸਮਾਪਤ ਕਰਦੇ ਹਾਂ ਜੀ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਪਿੰਡ ਤੇ ਨਵੇਂ ਪਿੰਡ ਦੀ ਟੌਰ ਦੇ ਨਾਲ। ਦੋਸਤੋ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੀ ਟੀਮ ਤੁਹਾਡੇ ਪਿੰਡ ਦੀ ਟੌਰ ਦੇਖਣ ਵਾਸਤੇ ਆਵੇ ਤਾਂ ਸਾਡੇ ਐਗਜ਼ੀਕਿਊਟਿਵ ਪ੍ਰੋਡਿਊਸਰ ਸੁਖਦੇਵ ਸਿੰਘ ਜੀ ਦੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਦ ਤੱਕ ਲਈ ਚੜ੍ਹਦੀ ਕਲਾ ਟਾਈਮ ਟੀਵੀ ਦੇਖਦੇ ਰਹੋ, ਹੱਸਦੇ ਰਹੋ, ਵੱਸਦੇ ਰਹੋ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।